ਲੁਧਿਆਣਾ ਦੇ ਥਾਣਾ ਮਿਹਰਬਾਨ ਅਧੀਨ ਆਉਂਦੇ ਪਿੰਡ ਨੂਰਵਾਲਾ 'ਚ ਬਣੇ ਛੱਪੜ 'ਚ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਜਾਣਕਾਰੀ ਅਨੁਸਾਰ ਛੱਪੜ 'ਚ ਫੈਕਟਰੀ ਤੇ ਪਿੰਡਾਂ ਦਾ ਪਾਣੀ ਇਕੱਠਾ ਹੁੰਦਾ ਹੈ ਜਿਸ ਤੇ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ, ਜਿਸ ਦਾ ਖਮਿਆਜ਼ਾ ਇਸ ਵਿਅਕਤੀ ਨੂੰ ਭੁਗਤਣਾ ਪੈ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਛੱਪੜ 'ਚ ਇੱਕ ਵਿਅਕਤੀ ਦੀ ਲਾਸ਼ ਪਈ ਹੈ, ਜਿਸ ਦੌਰਾਨ ਮੌਕੇ ਤੇ ਗੋਤਾਖੋਰਾਂ ਨੂੰ ਬੁਲਾਇਆ ਗਿਆ ਅਤੇ ਲਾਸ਼ ਨੂੰ ਪਾਰ ਕੱਢਿਆ ਗਿਆ। ਨਾਮ ਹੈ ਤੁਹਾਡਾ? ਜਿਹੜਾ ਅੱਜ ਇੱਥੇ ਡੈੱਡ ਬੋਡੀ ਮਿਲੀ ਹੈ, ਕਿਹਦੀ ਡੈੱਡ ਬੋਡੀ ਹੈ ਔਰ ਕਿੱਥੇ ਮਿਲੀ ਹੈ? ਭਾਜੀ ਮੇਰਾ ਨਾਮ ਆ ਕਾਲਾ ਪਹਿਲਵਾਨ ਕਹਿੰਦੇ ਮੈਨੂੰ, ਪਿੰਡ ਮੇਰਾ ਰੋਡ ਆ। ਸਾਨੂੰ ਪਤਾ ਲੱਗਿਆ ਇੱਥੋਂ ਜਦੋਂ ਮੁਲਾਜ਼ਮਾਂ ਸਾਨੂੰ ਦੱਸਿਆ ਕਿ ਨੂਰ ਵਾਲੇ ਦੇ ਛੱਪੜ ਵਿੱਚ ਇੱਕ ਮੁੰਡਾ ਲਵਾਰ ਸੀ ਫਿਰਦਾ, ਕੋਈ ਉਹ ਡੁੱਬ ਗਿਆ। ਉਹ ਉਸ ਵੇਲੇ ਸਾਨੂੰ ਪਤਾ ਲੱਗਿਆ, ਉੱਥੇ ਜਾ ਕੇ ਉਹਨਾਂ ਫੋਨ ਕੀਤਾ, ਸਾਨੂੰ ਲੈ ਕੇ ਆ ਕੇ ਅਸੀਂ ਉਹਨੂੰ ਡੁੱਬੇ ਹੋਏ ਨੂੰ ਕੱਢਿਆ। ਵਿੱਚੋਂ ਡੈੱਡ ਬੋਡੀ ਸੀਗੀ ਅਤੇ ਵਿੱਚ ਦਲ ਦਲ ਦੇ ਧੱਸਿਆ ਹੋਇਆ ਸੀਗਾ। ਕਿੰਨੀ ਕੁ ਉਮਰ ਸੀ ਉਹਦੀ? ਉਮਰ ਹੋਣੀ ਜੀ ਉਹਦੀ 18-19 ਸਾਲ ਦੀ ਸੀਗੀ। ਕੱਪੜੇ ਕੁੱਪੜੇ ਪਾਏ ਹੋਏ ਸੀ? ਕੱਪੜੇ ਉਹਦੇ ਗਲ ਦੇ ਕੱਪੜੇ ਕੋਈ ਨਹੀਂ ਸੀਗਾ, ਉਹਦੇ ਤੇਲ ਪਹਿਨਦੇ ਸੀਗੀ ਇਕੱਲੀ। ਅਤੇ ਕੋਈ ਨਿਸ਼ਾਨ ਵਗੈਰਾ ਮਾਰ ਕੇ ਸੁੱਟਿਆ ਜਾਂ ਕੋਈ ਇਸ ਤਰ੍ਹਾਂ? ਨਿਸ਼ਾਨ ਵਗੈਰਾ ਉਹਦੇ 'ਤੇ SP ਲਿਖਿਆ ਸੀ, SP ਲਿਖਿਆ ਸੀ ਉੱਤੇ ਰੇੜ ਬਣੀ ਸੀਗੀ। ਕਿੰਨੀ ਉਮਰ ਸੀ ਉਹਦੀ? ਉਮਰ ਭਾਜੀ ਉਹ ਦੱਸਿਆ ਵੀ 18-19 ਸਾਲ ਦੀ। ਤੇ ਪਤਾ ਲੱਗਿਆ ਕਿੱਥੇ ਦਾ ਰਹਿਣ ਵਾਲਾ? ਇਹ ਨੀ ਪਤਾ ਲੱਗਿਆ ਜੀ ਹਲੇ। ਮੇਰੇ ਵਾਲੇ ਪੁਲਿਸ ਵਾਲੇ ਉਹ ਕਾਰਵਾਈ ਕਰਨਗੇ, ਦੇਖਣਗੇ ਪਛਾਣ ਪੱਤਰ ਕਿੱਥੇ ਲਾ ਕੇ। ਸਾਡਾ ਤਾਂ ਇਹ ਕੰਮ ਹੈ ਜੀ, ਅਸੀਂ ਡੁੱਬੇ ਬੰਦਾ ਕੱਢਣਾ। ਤੇ ਪਾਣੀ ਜਿਹੜਾ ਖੜਾ ਹੈਗਾ ਕਿਸ ਚੀਜ਼ ਦਾ ਪਾਣੀ ਹੈ? ਪਾਣੀ ਜੀ ਕੁਛ ਪਿੱਛੋਂ ਇਹ ਫੈਕਟਰੀ ਦਾ, ਕੁਛ ਪਾਣੀ ਪਿੰਡ ਦਾ ਪੈਂਦਾ ਜੀ। ਫੈਕਟਰੀਆਂ ਦਾ ਪਾਣੀ ਜ਼ਿਆਦਾ? ਹਾਂਜੀ ਹਾਂਜੀ, ਰਲਮਾ ਪਈ ਜਾਂਦਾ ਪਿੰਡ, ਰਲਮਾ ਜਿਹਾ ਪਈ ਜਾਂਦਾ ਪਿੱਛੇ। ਡੈੱਡ ਬੋਡੀ ਮਿਲੀ ਹੈ ਭਾਅ ਜੀ, ਕੀ ਮਾਮਲਾ ਹੈਗਾ? ਸਾਨੂੰ ਥਾਣੇ ਤਲਾਬ ਮਿਲੀ ਸੀ, ਪਿੰਡ ਨੂਰ ਵਾਲੇ ਦੇ ਛੱਪੜ ਵਿੱਚ ਕੋਈ ਲੜਕਾ ਡਿੱਗ ਪਿਆ ਜੀ। ਗੋਤਾ ਹੋਰਾਂ ਨੂੰ ਮੰਗਾ ਕੇ ਇੱਥੇ ਅਸੀਂ ਡੈੱਡ ਬੋਡੀ ਕਢਾਈ ਆ, ਜਿਹਦੀ ਸ਼ਨਾਖਤ ਨਹੀਂ ਹੋ ਸਕੀ। 17-18 ਸਾਲ ਉਮਰ ਲੱਗਦੀ ਆ ਮੁੰਡੇ ਦੀ। ਸ਼ਨਾਖਤ ਵਾਸਤੇ ਜਿਹੜੀ ਡੈੱਡ ਬੋਡੀ ਆ, ਸਿਵਲ ਹਸਪਤਾਲ 72 ਘੰਟਿਆਂ ਵਾਸਤੇ ਰਖਵਾਉਣ ਲਈ ਭੇਜ ਦਿੱਤੀ ਆ। ਇਹਦੀ ਸ਼ਨਾਖਤ ਕਰਕੇ ਅਗਲੀ ਕਾਰਵਾਈ ਲੈਂਦੀ। ਅਤੇ ਪਤਾ ਲੱਗਿਆ ਵੀ ਬੋਡੀ ਦੇ ਕੱਪੜੇ ਵੀ ਨਹੀਂ ਸੀਗੇ? ਨਹੀਂ, ਪਜਾਮਾ ਪਾਇਆ ਸੀ, ਇਕੱਲੀ ਕਮੀਜ਼ ਨੇ। ਅਤੇ ਬੰਦਾ ਪਤਾ ਲੱਗਿਆ ਕਿਹੜੇ ਪਿੰਡ ਦਾ, ਕਿੱਥੇ ਦਾ? ਕੁਛ ਨਹੀਂ ਪਤਾ ਲੱਗਾ ਜੀ, ਇਹਦੀ ਸ਼ਨਾਖਤ ਕਰਵਾਵਾਂਗੇ। ਅਤੇ ਜਿਹੜੇ ਗਿਰੀ ਸੀ ਕਿੱਥੇ? ਛੱਪੜ 'ਚ ਗਿਰੀ? ਕਿੱਥੇ ਗਿਰੀ? ਛੱਪੜ ਦੇ ਵਿੱਚ। ਕਿਹੜਾ ਪਾਣੀ ਸੀਗਾ ਜੀ ਇਹ ਜਿਹੜਾ ਖੜਾ ਸੀਗਾ? ਛੱਪੜ ਦਾ ਪਾਣੀ ਆ, ਪਿੰਡ ਦਾ ਹੋ ਸਕਦਾ। ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।